ਕਿਤੇ ਲੈਟਰਿੰਗ ਬਾਥਰੂਮ ਸਾਫ਼ ਨਹੀਂ ਹੈਗਾ, ਬਹੁਤ ਗੰਦਾ ਹੈਗਾ। ਦੁਨੀਆ ਭਰ ਦੇ ਪ੍ਰਾਈਵੇਟ ਰੂਮ 'ਚ ਗੰਦ ਪਏ ਨੇ, ਟੂਟੀਆਂ ਟੁੱਟੀ ਪਈ ਆ। ਮੈਂ ਕਿਹਾ ਉਸ ਤੋਂ ਵਧੀਆ ਮੈਨੂੰ ਪੇਮੈਂਟ ਆਪ 'ਚ ਕਰ ਦਿਓ, ਕਹਿੰਦੇ ਹੁਣ ਪੇਮੈਂਟ ਆਪ 'ਚ ਨਹੀਂ ਹੋਣੀ। ਅਗਰ ਮੈਂ ਕਹੀਏ ਕਿ ਹਾਂ ਅਸੀਂ ਕੰਪਲੇਨ ਕਰ ਦਾਂਗੇ ਤਾਂ ਜਾਓ ਕਰ ਦਿਓ ਤੁਸੀਂ। ਡਾਕਟਰ ਸਾਹਿਬ ਨੇ ਤਾਂ ਮਰੀਜ਼ ਨੂੰ ਪੇਸ਼ੈਂਟ ਨੂੰ ਠੀਕ ਕਰਨਾ ਨਾ, ਜੇ ਉਹਨੂੰ ਦਵਾਈਆਂ ਹੀ ਨਹੀਂ ਪੂਰੀਆਂ ਅੰਦਰੋਂ ਪ੍ਰੋਪਰ ਮਿਲੇਗਾ ਤਾਂ ਡਾਕਟਰ ਕੀ ਕਰੇਗਾ? ਡਾਕਟਰ ਨੂੰ ਮਜਬੂਰੀ ਬਸ ਬਾਹਰਲੀ ਦਵਾਈ ਲਿਖ ਕੇ ਦੇਣੀ ਪਏਗੀ ਕਿ ਨਹੀਂ ਦੇਣੀ ਪਏਗੀ। ਸਤਿ ਸ਼੍ਰੀ ਅਕਾਲ ਜੀ, D5 ਚੈਨਲ ਪੰਜਾਬੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਕੁਲਵੀਰ ਰਾਹੀ, ਲੁਧਿਆਣਾ ਦੇ ਸਿਵਲ ਹਸਪਤਾਲ ਵਿੱਚ ਇਸ ਸਮੇਂ ਮੌਜੂਦ ਹਾਂ ਅਤੇ ਦਿਖਾਉਂਦੇ ਹਾਂ ਉੱਥੇ ਦੇ ਹਾਲਾਤ, ਕਿਉਂਕਿ ਸਰਕਾਰ ਬਣਨ ਤੋਂ ਬਾਅਦ ਹਾਲਾਤ ਕੁਝ ਚੇਂਜ ਹੋਏ ਨੇ ਜਾਂ ਫਿਰ ਲੋਕਾਂ ਨੂੰ ਉਸੇ ਤਰ੍ਹਾਂ ਖੱਜਲ ਖਵਾਰ ਹੋਣਾ ਪੈ ਰਿਹਾ। ਚੱਲਦੇ ਹਾਂ ਸਿਵਲ ਹਸਪਤਾਲ ਦੇ ਅੰਦਰ ਅਤੇ ਦਿਖਾਉਂਦੇ ਹਾਂ ਉੱਥੇ ਦੀਆਂ ਤਸਵੀਰਾਂ। ਤਸਵੀਰਾਂ ਤੁਹਾਨੂੰ ਹੋਰ ਕੁਝ ਦਿਖਾ ਰਹੀ ਹੈ ਕਿ ਇੱਧਰ ਦੇਖ ਸਕਦੇ ਹੋ ਤੁਸੀਂ, ਪਾਣੀ ਵਾਲਾ ਪੀਣ ਵਾਲਾ ਜਿਹੜਾ ਪਾਣੀ ਦਾ ਇੱਕ ਵਾਟਰ ਕੂਲਰ ਲਗਾਇਆ ਗਿਆ, ਲੇਕਿਨ ਵਾਟਰ ਕੂਲਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਹੈ ਲੰਬੇ ਸਮੇਂ ਤੋਂ ਖਰਾਬ ਪਿਆ ਹੈ। ਅੰਦਰ ਤੇ ਤੁਸੀਂ ਦੇਖ ਸਕਦੇ ਕਿ ਇਹਦੀ ਮਸ਼ੀਨਰੀ ਵੀ ਜਿਹੜੀ ਹੈ ਬਾਹਰ ਕੱਢ ਕੇ ਰੱਖੀ ਗਈ ਹੈ, ਤੇ ਲੋਕਾਂ ਨੂੰ ਜਿਹੜੇ ਇੱਥੇ ਮਰੀਜ਼ ਆਉਂਦੇ ਨੇ ਯਾਰ ਉਹਨਾਂ ਦੇ ਤਿਮਾਰਦਾਰ ਆਉਂਦੇ ਨੇ, ਉਹਨਾਂ ਨੂੰ ਪੀਣ ਦਾ ਪਾਣੀ ਵੀ ਨਹੀਂ ਮਿਲਦਾ। ਤੇ ਇਹ ਹਾਲ ਇਹ ਲੁਧਿਆਣਾ ਦੇ ਸਿਵਲ ਹਸਪਤਾਲ ਵਿੱਚ ਬਣੇ ਜੱਚਾ ਬੱਚਾ ਹਸਪੀਟਲ ਦੇ। ਇਹਦੇ ਇਲਾਵਾ ਵੀ ਹੋਰ ਵੀ ਤਸਵੀਰਾਂ ਤੁਹਾਨੂੰ ਸਾਂਝਾ ਕਰਾਂਗੇ ਕਿ ਉਹ ਵਾਟਰ ਕੂਲਰ ਜਿਹੜੇ ਨੇ ਉਹ ਵੀ ਜਿਹੜੇ ਬੰਦ ਪੈਂਦੇ ਨੇ। ਇੱਧਰ ਹੋਰ ਤਸਵੀਰ ਦੇਖ ਸਕਦੇ ਜਨਾਨਾ ਬਾਥਰੂਮ ਜਿਹੜਾ ਹੈ ਇਹਦੇ ਨਾਲ ਹੈ, ਅਤੇ ਇਸ ਦੇ ਨੀਚੇ ਤੁਸੀਂ ਦੇਖ ਸਕਦੇ ਹੋ ਕਿ ਤਾਲਾ ਇੱਕ ਮੋਟਾ ਜਿਹਾ ਤਾਲਾ ਜਿਹੜਾ ਇੱਥੇ ਲਟਕਿਆ ਹੋਇਆ, ਅਤੇ ਜਿਹੜੇ ਕਿਉਂਕਿ ਇਸ ਵਿੱਚ ਜਨਾਨਾ ਮਰੀਜ਼ ਹੀ ਆਉਂਦੇ ਨੇ ਡਿਲੀਵਰੀ ਵਾਸਤੇ ਆਉਂਦੇ, ਅਤੇ ਉਹਨਾਂ ਦੇ ਤਾਲੇ ਜਿਹੜੇ ਨੇ ਬਾਥਰੂਮ ਦੇ ਬਾਹਰ ਨਜ਼ਰ ਆ ਰਹੇ ਨੇ, ਅਤੇ ਇੱਧਰ ਪਾਣੀ ਦੇ ਪੀਣ ਵਾਲਾ ਜਿਹੜਾ ਕੂਲਰ ਹੈ ਉਹ ਵੀ ਖਰਾਬ ਪਿਆ ਹੈ। ਵੱਡੇ ਵੱਡੇ ਦਾਅਵੇ ਜ਼ਰੂਰ ਕੀਤੇ ਜਾ ਰਹੇ ਸੀ ਕਿ ਸਰਕਾਰ ਆਉਂਦੇ ਹੀ ਸੁਧਾਰ ਕੀਤੇ ਜਾਣਗੇ, ਲੇਕਿਨ ਸੁਧਾਰ ਦਾ ਅਜੇ ਫਿਲਹਾਲ ਕੋਈ ਸੁਧਾਰ ਹੁੰਦਾ ਨਜ਼ਰ ਹੋਸਪਿਟਲ ਵਿੱਚ ਨਹੀਂ ਆ ਰਿਹਾ। ਤਸਵੀਰਾਂ ਹੋਰ ਸਾਂਝੀਆਂ ਕਰਦੀ ਹੈ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਾਟਰ ਕੂਲਰ ਲੱਗਿਆ ਹੋਇਆ, ਲੇਕਿਨ ਪਾਣੀ ਵੇਸਟ ਜਿਹੜਾ ਹੈ ਉਹਦੇ ਵਿੱਚ ਕੀਤਾ ਜਾ ਰਿਹਾ ਹੈ। ਇੱਧਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਪਾਣੀ ਖੁੱਲ੍ਹਾ ਛੱਡਿਆ ਗਿਆ, ਹਾਲਾਂਕਿ ਕਿਤੇ ਨਾ ਕਿਤੇ ਜਿਹੜੇ ਲੋਕ ਇਸ ਨੂੰ ਯੂਜ਼ ਕਰਦੇ ਨੇ ਉਹਨਾਂ ਦੀ ਵੀ ਜਿਹੜੀ ਇਹ ਲਾਪਰਵਾਹੀ ਇੱਥੇ ਨਜ਼ਰ ਆ ਰਹੀ ਹੈ। ਅਤੇ ਉੱਧਰ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਕ ਭਾਈ ਸਾਹਿਬ ਜਿਹੜੇ ਨੇ ਪਾਣੀ ਦੀਆਂ ਬੋਤਲਾਂ ਲੈ ਕੇ ਆ ਰਹੇ ਨੇ, ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਭਾਈ ਸਾਹਿਬ ਇਹ ਤੁਸੀਂ ਜਿਹੜਾ ਪਾਣੀ ਹੈ ਕਿੱਥੋਂ ਲੈ ਕੇ ਆ ਰਹੇ? ਇਹ ਨੀਚੋਂ ਲੈ ਕੇ ਆ ਰਿਹਾ ਜੀ। ਉੱਪਰ ਵਾਲੀ ਬਿਲਡਿੰਗ 'ਚ ਪਾਣੀ ਹੈ? ਕਹਿ ਰਹੇ ਸਾਫ਼ ਨਹੀਂ ਹੈਗਾ ਜੀ ਪਾਣੀ, ਪਾਣੀ ਸਾਫ਼ ਨਹੀਂ ਮਿਲ ਰਿਹਾ। ਹਾਂਜੀ, ਕੀ ਦਿੱਕਤ ਆ ਰਹੀ? ਪਾਣੀ ਗੰਦਾ ਆ ਰਿਹਾ ਜੀ। ਥੱਲੇ ਜਾ ਕੇ ਮਤਲਬ ਤੁਸੀਂ ਪੇਸ਼ੈਂਟ ਦੇ ਨਾਲ ਆਇਓ? ਹਾਂਜੀ, ਪੇਸ਼ੈਂਟ ਦੇ ਨਾਲ ਦਿੱਕਤਾਂ ਆਉਂਦੀਆਂ, ਤੁਸੀਂ ਥੱਲੇ ਪਾਣੀ ਲੈ ਜਾਣਾ? ਇੱਕ ਤੇ ਲੈਟਰਿੰਗ ਬਾਥਰੂਮ ਸਾਫ਼ ਨਹੀਂ ਹੈਗਾ, ਬਹੁਤ ਗੰਦਾ ਹੈਗਾ ਵਾ। ਲੈਟਰਿੰਗ ਬਾਥਰੂਮ ਵੀ ਬਹੁਤ ਜ਼ਿਆਦਾ? ਹਾਂ, ਪਾਣੀ ਸੂਰਤ ਨਹੀਂ ਇੰਨੀ ਹੈਗੀ, ਪਾਣੀ ਵੀ ਉਹਦੇ ਵਿੱਚ ਨਹੀਂ ਆ ਰਿਹਾ? ਨਹੀਂ, ਪਾਣੀ ਵੀ ਨਹੀਂ ਆ ਰਿਹਾ, ਗੰਦਗੀ ਬਹੁਤ ਹੈਗੀ ਅੰਦਰ। ਸਾਫ਼ ਸਫਾਈ ਦਾ ਪ੍ਰਬੰਧ ਚੰਗੇ ਨਹੀਂ ਹੈ ਲੁਧਿਆਣਾ ਦੇ ਸਿਵਲ? ਹਾਂਜੀ ਹਾਂਜੀ, ਦਿੱਕਤ ਆ ਰਹੀ? ਹਾਂਜੀ, ਬਹੁਤ ਜ਼ਿਆਦਾ ਜੀ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਨੇ ਬਾਹਰੋਂ ਥੱਲੋਂ ਜਾ ਕੇ ਪਾਣੀ ਦੀਆਂ ਬੋਤਲਾਂ ਭਰ ਕੇ ਲਿਆ ਰਹੇ ਨੇ। ਉਹ ਕਿਹਾ ਜਾ ਰਿਹਾ ਉਹਨਾਂ ਵੱਲੋਂ ਕਿ ਜਿਹੜਾ ਇੱਥੇ ਪਾਣੀ ਆ ਰਿਹਾ ਉਹ ਗੰਦਾ ਆ ਰਿਹਾ, ਸਾਫ਼ ਨਹੀਂ ਆ ਰਿਹਾ। ਤਾਂ ਉਸ ਤੋਂ ਇਲਾਵਾ ਬਾਥਰੂਮ ਲੈਟਰਿੰਗ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਵੀ ਦੱਸਿਆ ਜਾ ਰਿਹਾ ਕਿ ਬਹੁਤ ਜ਼ਿਆਦਾ ਗੰਦਗੀ ਹੈ। ਸਾਫ਼ ਸਫਾਈ ਦਾ ਪ੍ਰਬੰਧ ਜਿਹੜੇ ਨੇ ਲੁਧਿਆਣਾ ਦੇ ਇਸ ਹੋਸਪਿਟਲ ਵਿੱਚ ਜਿਸ ਹੋਣੇ ਚਾਹੀਦੇ ਸੀ, ਕਿਉਂਕਿ ਵੱਡੀ ਗਿਣਤੀ ਵਿੱਚ ਮਰੀਜ਼ ਜਿਹੜੇ ਨੇ ਪੇਸ਼ੈਂਟ ਨੇ ਉਹਨਾਂ ਦੇ ਤਿਮਾਰਦਾਰ ਨੇ ਉਹ ਉੱਥੇ ਨਜ਼ਰ ਆ ਰਹੇ ਨੇ, ਲੇਕਿਨ ਉਹਨਾਂ ਨੂੰ ਸੁਵਿਧਾ ਜਿਹੜੇ ਮੂਲਭੂਤ ਸੁਵਿਧਾ ਨੇ ਇੱਥੇ ਹੋਣੀਆਂ ਚਾਹੀਦੀਆਂ, ਪਾਣੀ ਦਾ ਜਾਂ ਲੈਟਰਿੰਗ ਬਾਥਰੂਮ ਦੇ ਜਿਹੜੇ ਪ੍ਰਬੰਧ ਜਿਹੜੇ ਚੰਗੇ ਹੋਣੇ ਚਾਹੀਦੇ ਨੇ ਉਹ ਵੀ ਇੱਥੇ ਨਜ਼ਰ ਨਹੀਂ ਆ ਰਹੇ। ਇਹ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ ਕਿ ਜੈਂਟਸ ਬਾਥਰੂਮ ਹੈ, ਤਾਂ ਜੈਂਟਸ ਬਾਥਰੂਮ ਦੇ ਵਿੱਚ ਲੇਡੀਜ਼ ਮਜਬੂਰਨ ਜਾ ਰਹੇ ਨੇ, ਕਿਉਂਕਿ ਇੱਧਰ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਕਿ ਤਾਲੇ ਲੱਗੇ ਨੇ, ਅਤੇ ਉਹਨਾਂ ਨੂੰ ਜੈਂਟਸ ਬਾਥਰੂਮ ਜਿਹੜਾ ਹੈ ਯੂਜ਼ ਕਰਨਾ ਪੈ ਰਿਹਾ ਹੈ। ਤਸਵੀਰ ਇੱਕ ਵਾਰ ਸਾਂਝੀ ਕਰਦੀ ਹੈ, ਅਤੇ ਇਹ ਜਿਹੜੇ ਮਾਤਾ ਜੀ ਨੇ ਜਾਂ ਉਹਨਾਂ ਨਾਲ ਪੇਸ਼ੈਂਟ ਨੇ ਉਹਨਾਂ ਨੂੰ ਬਾਥਰੂਮ ਜਾਣਾ ਸੀ, ਲੇਕਿਨ ਜਿਹੜਾ ਇੱਥੇ ਸਫਾਈ ਕਰਮਚਾਰੀ ਮਹਿਲਾ ਦੇ ਉਹਨੇ ਜੋ ਹੈ ਇਹਨਾਂ ਨੂੰ ਇੱਥੋਂ ਜਾਣ ਤੋਂ ਰੋਕ ਦਿੱਤਾ। ਹਾਲਾਂਕਿ ਮਰਦਾਨਾ ਬਾਥਰੂਮ ਹੈ, ਮਰਦਾਨੇ ਬਾਥਰੂਮ ਵਿੱਚ ਜੋ ਹੈ ਲੇਡੀਜ਼ ਨੂੰ ਲੇਡੀਜ਼ ਜਾ ਰਹੀਆਂ ਨੇ, ਕਿਉਂਕਿ ਇੱਥੇ ਜਨਾਨਾ ਬਾਥਰੂਮ ਬੰਦ ਕੀਤਾ ਗਿਆ ਹੈ। ਅਤੇ ਉਸ ਤੋਂ ਬਾਅਦ ਉਹਨੇ ਅੰਦਰ ਜਾ ਕੇ ਇਸ ਨੂੰ ਬੰਦ ਕਰ ਦਿੱਤਾ ਗਿਆ, ਕਿਉਂਕਿ ਅਸੀਂ ਉਹ ਇਹ ਚਾਹੁੰਦੇ ਸੀ ਕਿ ਅਸੀਂ ਅੰਦਰ ਦੀਆਂ ਤਸਵੀਰਾਂ ਨਾ ਦਿਖਾ ਸਕੀਏ, ਤਾਂ ਕਰਕੇ ਹੋ ਸਕਦਾ ਕਿ ਉਹ ਦੋਵੇਂ ਕਿਉਂਕਿ ਸਫਾਈ ਨਾ ਹੋਣ ਦੇ ਉਹਨਾਂ ਵੱਲੋਂ ਲੋਕਾਂ ਵੱਲੋਂ ਜਿਹੜੇ ਆਰੋਪ ਲਗਾਏ ਜਾ ਰਹੇ ਸੀ, ਦੋਸ਼ ਲਗਾਏ ਜਾ ਰਹੇ ਸੀ, ਹੋ ਸਕਦਾ ਕਿ ਅੰਦਰ ਜਾ ਕੇ ਸਫਾਈ ਕਰ ਰਹੇ ਹੋਣ, ਉਸ ਦੇ ਬਾਅਦ ਹੀ ਸਾਨੂੰ ਜਾਣ ਦਿੱਤਾ ਜਾਵੇ। ਲੇਕਿਨ ਲੋਕ ਤੁਸੀਂ ਦੇਖ ਲਓ ਕਿ ਪਰੇਸ਼ਾਨ ਇੱਥੇ ਨਜ਼ਰ ਆ ਰਹੇ ਨੇ ਕਿਤੇ ਨਾ ਕਿਤੇ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਮਰਦਾਨਾ ਬਾਥਰੂਮ ਵਿੱਚ ਲੇਡੀਜ਼ ਜੋ ਹੈ ਜਾਣ ਨੂੰ ਮਜਬੂਰ ਨੇ। ਹਾਂ, ਕੀ ਕੀ ਪਰੇਸ਼ਾਨੀ ਆਉਂਦੀ ਹੈ ਜੀ ਇੱਥੇ? ਰਾਤ ਦੇ ਅਸੀਂ ਕਹਿ ਰਹੇ ਕਿ ਬਾਥਰੂਮ ਸਾਫ਼ ਕਰੋ, ਪੂਰੇ ਪੋਟੀ ਬਾਹਰ ਨੂੰ ਆ ਰਹੇ ਨੇ, ਇੱਧਰ ਨੂੰ ਪਾਣੀ ਭਰਿਆ ਪਿਆ ਸੀ, ਕਹਿੰਦੇ ਕਰ ਦਾਂਗੇ ਕਰ ਦਾਂਗੇ। ਹੁਣ ਵੀ ਦੇਖੋ ਅਸੀਂ ਪ੍ਰਾਈਵੇਟ ਰੂਮ ਲੈਣ ਗਏ, ਪੈਸੇ ਜਮ੍ਹਾਂ ਕਰਾਏ, ਫਿਰ ਉਸ ਤੋਂ ਬਾਅਦ ਕੀ ਕਹਿੰਦੇ ਨੀਚੇ ਗਏ ਤੇ ਦੁਨੀਆ ਭਰ ਦੇ ਪ੍ਰਾਈਵੇਟ ਰੂਮ 'ਚ ਗੰਦ ਪਏ ਨੇ, ਟੂਟੀਆਂ ਟੁੱਟੀ ਪਈ ਆ। ਮੈਂ ਕਿਹਾ ਉਸ ਤੋਂ ਵਧੀਆ ਮੈਨੂੰ ਪੇਮੈਂਟ ਆਪ 'ਚ ਕਰ ਦਿਓ, ਕਹਿੰਦੇ ਹੁਣ ਪੇਮੈਂਟ ਆਪ 'ਚ ਨਹੀਂ ਹੋਣੀ। ਕਿਉਂਕਿ ਇੱਥੇ ਜ਼ਿਆਦਾਤਰ ਲੇਡੀਜ਼ ਹੀ ਆਉਂਦੀਆਂ, ਕਿਉਂਕਿ ਮਰਦਾਨਾ ਬਾਥਰੂਮ ਬਣਾਇਆ ਗਿਆ, ਲੇਕਿਨ ਮਰਦਾਨੇ ਵਿੱਚ ਜਾਣ ਨੂੰ ਮਜਬੂਰ ਨੇ ਲੇਡੀਜ਼। ਕੀ ਵਜ੍ਹਾ?
ਤੇ ਇਧਰ ਜੈਂਟਸ ਨੇ ਇਧਰ ਲੇਡੀਜ਼ ਨੇ ਉਥੋਂ ਵੀ ਪੋਟੀਆਂ ਬਾਹਰ ਸਾਰੀਆਂ ਆਏ ਪਏ ਨੇ ਹੁਣ ਮਜਬੂਰਨ ਜਾਣਾ ਪੈ ਰਿਹਾ ਸਾਨੂੰ ਸਫਾਈ ਦੇ ਚੰਗੇ ਪ੍ਰਬੰਧ ਨਹੀਂ ਹੈਗੇ ਨੇ ਤੁਸੀਂ ਵੀ ਇਧਰ ਯੂਜ਼ ਕਰ ਰਹੇ ਹੋ ਕੋਈ ਦਿੱਕਤ ਆਤੀ ਹੈ ਆਪਕੋ ਯਹਾਂ ਪਰ ਹਾਂ ਜੀ ਕੱਲ ਬਹੁਤ ਗੰਦ ਥਾ ਆਜ ਥੋੜਾ ਠੀਕ ਹੈ ਆਜ ਤਾਂ ਸਫਾਈ ਹੈ ਜੀ ਵੀਡੀਓ ਵੀ ਬਣਾਏ ਹੋਏ ਹਾਂ ਬਹੁਤ ਜ਼ਿਆਦਾ ਗੰਦ ਨੀਚੇ ਵੀ ਇੱਥੇ ਵੀ ਜਿੰਨਾ ਅਗਰ ਮੈਂ ਕਹੀਏ ਕਿ ਹਾਂ ਅਸੀਂ ਕੰਪਲੇਨ ਕਰ ਦਾਂਗੇ ਤਾਂ ਜਾਓ ਕਰ ਦਿਓ ਤੁਸੀਂ ਕੋਈ ਕਹਿੰਦੇ ਹੈ ਗੱਲ ਇੱਥੇ ਆ ਨਰਸਾਂ ਹੈ ਜਿਹੜੇ ਸਫਾਈ ਮੁਲਾਜ਼ਮ ਨੇ ਉਹ ਕਰਦੇ ਹਾਂਜੀ ਹਾਂਜੀ ਸੁਣਵਾਈ ਨਹੀਂ ਕਰਦੇ ਨਹੀਂ ਨਹੀਂ ਬਿਲਕੁਲ ਸੁਣਵਾਈ ਨਹੀਂ ਕਰਦੇ ਨੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਪ੍ਰਾਈਵੇਟ ਰੂਮ ਦੇ ਜਿਹੜਾ ਬਾਥਰੂਮ ਹੈ ਉਸਦੇ ਹਾਲਾਤ ਦੇਖੋ ਤੁਸੀਂ ਸਿਹਤ ਸੁਵਿਧਾ ਦੇਣ ਚੰਗੀਆਂ ਦੇਣ ਦੀ ਗੱਲ ਕਰ ਰਹੀ ਹੈ ਸਰਕਾਰ ਤੇ ਦਿੱਲੀ ਮਾਡਲ ਦੀ ਗੱਲ ਕੀਤੀ ਜਾ ਰਹੀ ਹੈ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਟੂਟੀ ਦਾ ਹਾਲ ਦੇਖੋ ਪ੍ਰਾਈਵੇਟ ਰੂਮ ਦੇ ਟੂਟੀਆਂ ਦੇਖੋ ਤੁਸੀਂ ਵਾਸ਼ ਵਿਸ਼ਰ ਦੇਖੋ ਤੇ ਗੰਦ ਦੇਖੋ ਕਿੰਨਾ ਇਸ ਲੁਧਿਆਣਾ ਦੇ ਮਾੜੇ ਮੋਟੇ ਜਿਹੜੇ ਬਿਮਾਰ ਹੈਗੇ ਆ ਤੇ ਇੱਥੇ ਆ ਕੇ ਹੋਰ ਜ਼ਿਆਦਾ ਬਿਮਾਰ ਹੋ ਜਾਣਾ ਜਿੰਨੀ ਇੱਥੇ ਗੰਦਗੀ ਆ ਹੱਦ ਤੋਂ ਜ਼ਿਆਦਾ ਗੰਦਗੀ ਆ ਕੋਈ ਸੁਣਵਾਈ ਨਹੀਂ ਆ ਦਬਕੇ ਮਾਰਦੇ ਆ ਦੁਨੀਆਂ ਭਰ ਦਾ ਜੇ ਕਹਿਣ ਜਾਓ ਰਾਤ ਮੇਰੇ ਭਰਾ ਦਾ ਇਹਦੇ ਸਾਹ ਦਾ ਪ੍ਰੋਬਲਮ ਸੀਗਾ ਬਾਹਰ ਨਿਕਾਲਤਾ ਸਾਨੂੰ ਮੈਂ ਕਿਹਾ ਉਹਨੂੰ ਮੁੰਡੇ ਨੂੰ ਸਾਹ ਦਾ ਪ੍ਰੋਬਲਮ ਆ ਦਵਾਈ ਲੈਣਾ ਉਹਨਾਂ ਨੇ ਤੇ ਕਹਿੰਦੇ ਅਸੀਂ ਗੇਟ ਗੂਟ ਨਹੀਂ ਖੁੱਲਣਾ ਰੋਟੀ ਖਾ ਰਹੇ ਸੀ ਅਸੀਂ ਬਾਹਰ ਬਹਿ ਕੇ ਉੱਥੋਂ ਉਠਾ ਤੇ ਬਾਹਰ ਭੇਜਤੇ ਸਾਨੂੰ ਤੇ ਉਸ ਤੋਂ ਬਾਅਦ ਅਸੀਂ ਕਿਹਾ ਕਿ ਚਲੋ ਮੁੰਡੇ ਨੂੰ ਦਵਾਈ ਦੇ ਦਿਓ ਕਹਿ ਰਹੇ ਮਰਨ ਦੋ ਮੁੰਡੇ ਨੂੰ ਅਸੀਂ ਨਹੀਂ ਦਵਾਈ ਗੇਟ ਨਹੀਂ ਖੋਲਦੇ ਨੇ ਕੌਣ ਕਹਿ ਰਹੇ ਸੀ ਗੱਲ ਕੌਣ ਨਰਸ ਜਿਹੜੇ ਹੈਗੇ ਕਾਊਂਟਰ ਤੇ ਬੈਠੇ ਹੋਏ ਨੇ ਤੇ ਬਹੁਤ ਜ਼ਿਆਦਾ ਦਿੱਕਤ ਹੈ ਇੱਥੇ ਕੋਈ ਸੁਣਵਾਈ ਨਹੀਂ ਆ ਗਾਲਾਂ ਕੱਢਦੇ ਨੇ ਬੋਲਦੇ ਨੇ ਬਹੁਤ ਜ਼ਿਆਦਾ ਇੰਨੀ ਬੁਰਾ ਹਾਲ ਹੈ ਇੱਥੇ ਦੇ ਕਿ ਲੋਕੀ ਮਾੜੀ ਮੋਟਾ ਬਿਮਾਰ ਜੇ ਦਵਾਈ ਕਰਾਉਣ ਆਉਂਦੇ ਨੇ ਮਾੜੀ ਮੋਟਾ ਇੱਥੇ ਆ ਕੇ ਹੋਰ ਜ਼ਿਆਦਾ ਬਿਮਾਰ ਹੋ ਜਾਂਦੇ ਨੇ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਪ੍ਰਾਈਵੇਟ ਰੂਮ ਹੈ ਤੇ ਪ੍ਰਾਈਵੇਟ ਰੂਮ ਦੇ ਹੀ ਜਿੱਥੇ ਚਾਰਜ ਵਸੂਲੇ ਜਾਂਦੇ ਨੇ 850 ਰੁਪਏ ਪਰ ਡੇ ਤੇ ਉਸਦੇ ਕਮਰੇ ਦੀ ਸਫਾਈ ਤੁਸੀਂ ਦੇਖ ਲਓ ਕਿ ਕਿੰਨੀ ਕੁ ਸਫਾਈ ਹੈ ਜਿਹੜੀ ਮਹਿਲਾ ਨਾਲ ਗੱਲਬਾਤ ਕੀਤੀ ਉਹਨਾਂ ਨੇ ਜੋ ਹੈ ਕਮਰਾ ਅੱਜ ਕਿਰਾਏ ਤੇ ਲਿੱਤਾ ਤੇ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਕਿੰਨਾ ਮਾੜਾ ਜਿਹੜਾ ਹਾਲ ਇਸ ਦਾ ਹੋਸਪਿਟਲ ਦਾ ਨਜ਼ਰ ਆ ਰਿਹਾ ਹੋਰ ਵੀ ਤਸਵੀਰਾਂ ਸਾਂਝੀਆਂ ਕਰਨਗੇ ਲੋਕਾਂ ਦੀਆਂ ਰਾਏ ਜਾਣਾਂਗੇ ਕਿ ਕਿਸ ਤਰ੍ਹਾਂ ਇੱਧਰ ਵੀ ਦਿਖਾ ਰਹੇ ਹਾਂ ਕਿ ਜੋ ਹੈ ਲੋਕ ਸਾਨੂੰ ਖੁਦ ਬੁਲਾ ਰਹੇ ਨੇ ਦਿਖਾਉਣਾ ਚਾਹੁੰਦੇ ਨੇ ਕਿ ਕੀ ਹਾਲ ਨੇ ਇਹ ਪ੍ਰਾਈਵੇਟ ਹਾਂ ਜਦੋਂ ਤੁਸੀਂ ਲਿੱਤਾ ਕਿ ਕੀ ਹਾਲ ਸੀ ਕਮਰੇ ਦਾ ਸਾਨੂੰ ਤਾਂ ਕਹਿ ਰਹੇ ਸੀ ਕਹਿੰਦੇ ਪ੍ਰਾਈਵੇਟ ਲੈ ਲਓ ਕਹਿੰਦੇ ਬੈਸਟ ਰਹੇਗਾ ਤੇ ਜਦੋਂ ਅਸੀਂ ਆਏ ਹਾਂ ਤਾਂ ਦੇਖਿਆ ਨਾ ਏਸੀ ਹੈਗੇ ਤੇ ਹੈਗੇ ਚਲੋ ਪਲੱਸ ਪੁਆਇੰਟ ਹੈਗਾ ਲੇਕਿਨ ਏਸੀ ਤਾਂ ਕੋਈ ਚੱਲਦੇ ਚੁੱਲ੍ਹੇ ਤਾਂ ਹੈ ਨੀ ਕੋਈ ਕੋਈ ਸਰਵਿਸ ਵਗੈਰਾ ਨੀ ਹੈ ਨੀ ਦੇਖ ਲਓ ਅਸੀਂ ਆਪਦੀ ਖੁਦ ਦੀ ਆਲ ਆਊਟ ਵਗੈਰਾ ਲੈ ਕੇ ਲਗਾਈ ਆ ਤੇ ਬਲੈਕ ਹਿੱਟ ਵਗੈਰਾ ਕੋਕਰੇਜ ਵਗੈਰਾ ਵੀ ਅਸੀਂ ਆਪ ਖੁਦ ਕਰਦੇ ਪਏ ਜਦੋਂ ਕੋਈ ਸਾਫ਼ ਸਫਾਈ ਦਾ ਕੋਈ ਪ੍ਰਬੰਧ ਨਹੀਂ ਨਜ਼ਰ ਆ ਰਿਹਾ ਨਹੀਂ ਨਹੀਂ ਕੁਛ ਐਸਾ ਨਹੀਂ ਕਹਿਣ ਤੇ ਕਰਦੇ ਆ ਜੋ ਵੀ ਮਾੜਾ ਮੋਟਾ ਕਹਿਣਾ ਪੈਂਦਾ ਕਿ ਦੇਖ ਲਓ ਦੋ ਤਿੰਨ ਵਾਰੀ ਕਰ ਲਓ ਤਾਂ ਫੇਰ ਕਰਦੇ ਕੁਛ ਇੱਦਾਂ ਦੀ ਕੋਈ ਹੈ ਨਹੀਂ ਫੈਸਿਲਿਟੀਜ਼ ਜਿੱਦਾਂ ਕਿ ਪਰ ਜਾਲੇ ਵਗੈਰਾ ਜਿਹੜੇ ਲੱਗੇ ਤੁਸੀਂ ਖੁਦ ਆ ਕੇ ਸਾਫ਼ ਕੀਤੇ ਨੇ ਹਾਂਜੀ ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਦੀਵਾਰਾਂ ਤੇ ਜਾਲੇ ਲੱਗੇ ਨੇ ਪ੍ਰਾਈਵੇਟ ਰੂਮ ਨੇ ਗੱਲ ਕੀਤੀ ਜਾਂਦੀ ਕਿ ਪ੍ਰਾਈਵੇਟ ਜਿਹੜੇ ਹਸਪੀਟਲ ਨੇ ਉਹਨਾਂ ਤੋਂ ਵਧੀਆ ਸਰਕਾਰੀ ਹਸਪਤਾਲਾਂ ਦੇ ਵਿੱਚ ਸੁਵਿਧਾ ਦਿੱਤੀ ਜਾਏਗੀ ਇਹ ਕਹਿਣਾ ਹੈ ਸਰਕਾਰ ਦਾ ਭਗਵੰਤ ਮਾਨ ਦਾ ਤੇ ਕੇਜਰੀਵਾਲ ਦਾ ਵੀ ਲੇਕਿਨ ਤਸਵੀਰਾਂ ਸਾਂਝੇ ਜਿਹੜੀਆਂ ਕੀਤੀਆਂ ਨੇ ਉਸ ਨਾਲ ਤੁਸੀਂ ਸਮਝ ਗਏ ਹੋਗੇ ਕਿ ਕਿਸ ਤਰ੍ਹਾਂ ਦੇ ਹਸਪੀਟਲ ਹਾਲਾਂਕਿ ਇਹ ਜਿਹੜਾ ਪਹਿਲਾਂ ਸਰਕਾਰਾਂ ਦੇ ਜਿਹੜੇ ਸੀ ਰਹੀਆਂ ਨੇ ਉਹਨਾਂ ਦਾ ਸੀ ਜ਼ਿਆਦਾ ਕਸੂਰ ਲੇਕਿਨ ਇਹਨਾਂ ਨੂੰ ਮੌਕਾ ਹੁਣ ਮਿਲਿਆ ਲੇਕਿਨ ਹੁਣ ਸੁਧਾਰ ਦੀ ਦੇਖਣਾ ਹੋਏਗਾ ਕਿ ਕਿੰਨਾ ਕੁ ਸੁਧਾਰ ਉਹਨਾਂ ਵੱਲੋਂ ਕੀਤਾ ਜਾ ਰਿਹਾ ਲੇਕਿਨ ਮਾੜੀ ਹਾਲਤ ਖੁਦ ਜਿਹੜੇ ਸਿਵਲ ਹਸਪਤਾਲ ਹੈ ਲੁਧਿਆਣਾ ਦਾ ਉਹ ਖੁਦ ਜਿਹੜਾ ਬਿਮਾਰ ਦਿਖਾਈ ਦੇ ਰਿਹਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਹੱਡਿਆਂ ਵਾਲੇ ਡਾਕਟਰ ਦਾ ਜਿਹੜਾ ਰੂਮ ਹੈ ਉਸਦੇ ਬਾਹਰ ਜਿਹੜੇ ਖੜੇ ਨੇ ਲੜਾਈ ਝਗੜੇ ਜਿਹੜੇ ਨੇ ਅੰਦਰ ਹੋ ਰਹੇ ਨੇ ਕਮਰੇ ਦੇ ਵਿੱਚ ਤੇ ਮਰੀਜ਼ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ ਗੱਲਬਾਤ ਕਰਦੇ ਹਾਂ ਇੱਕ ਭਾਈ ਸਾਹਿਬ ਸਾਡੇ ਨਾਲ ਕਿੱਥੋਂ ਦੇ ਖੜੇ ਹੋ ਤੁਸੀਂ ਮੇਰੇ ਮਦਰ ਆਏ ਹੋਏ ਆ ਪੇਸ਼ੈਂਟ ਸ਼ੂਗਰ ਪੇਸ਼ੈਂਟ ਆ ਸਵੇਰ ਦੇ ਆਏ ਹੋਏ ਆ ਸਾਨੂੰ 3 ਘੰਟੇ ਹੋ ਗਏ ਉਰੇ ਬੈਠਿਆਂ ਨੂੰ 10-15 ਮਿੰਟ ਚ ਲਾਈਨ ਲੱਗੀ ਆ ਸਿਫਾਰਸ਼ੀ ਆਉਂਦੇ ਆ ਚੱਲ ਜਾਂਦੇ ਅੰਦਰ ਕੋਈ ਫਾਇਦਾ ਨਹੀਂ ਚਾਹੇ ਪੱਪੀ ਪ੍ਰੈਸ਼ਰ ਆਵੇ ਚਾਹੇ ਜੋ ਮਰਜ਼ੀ ਇੱਥੇ ਆਵੇ ਕੋਈ ਫਾਇਦਾ ਨਹੀਂ ਇੱਥੇ ਉਹਨਾਂ ਦੇ ਆਉਣ ਦਾ ਫਾਇਦਾ ਕੋਈ ਨਹੀਂ ਦੇਖੋ ਉਹ ਦੇਖ ਲਓ ਦਿਵਿਆਂਗ ਨੇ ਉਹਨਾਂ ਦੀ ਬਾਜੂ ਐ ਨੀ ਉਹ ਕਾਹਦੇ ਬੈਠੇ ਮੇਰੇ ਨਾਲ ਉੱਥੇ ਗੱਲਾਂ ਕਰ ਰਹੇ ਆ ਵੀ ਸਾਡੀ ਵਾਰੀ ਕਦੋਂ ਆਉਣਗੀ 6 ਨੰਬਰ ਲਾਇਆ ਹੋਇਆ ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ ਜੀ ਅੰਦਰ ਮੁੰਡਾ ਖੜਾਇਆ ਕੁੰਡਾ ਲਾ ਦਿੰਦੇ ਆ ਬਸ ਚਲੋ ਜੀ ਹੋਰ ਵੀ ਜਿਹੜੇ ਮਰੀਜ਼ ਨੇ ਗੱਲਬਾਤ ਕਰਦੇ ਆ ਉਹਨਾਂ ਨਾਲ ਕੀ ਕੰਮ ਕਰ ਰਹੇ ਹੋ ਤੁਸੀਂ ਆਏ ਸੀ ਜੀ ਇੱਥੇ ਕੀ ਕਿਦੋਂ ਦੇ ਖੜੇ ਹੋ 8 ਵਜੇ ਦੇ ਖੜੇ ਕਿੰਨੇ ਘੰਟੇ ਹੋ ਗਏ ਤੁਹਾਨੂੰ 5 ਘੰਟੇ ਹੋ ਗਏ 5 ਘੰਟੇ ਤੇ ਤੁਸੀਂ ਲਾਈਨਾਂ ਵਿੱਚ ਖੜੇ ਹੋ ਕਿਸ ਕੰਮ ਲਈ ਆਏ ਸੀ ਅਸੀਂ ਇਹਨਾਂ ਦਾ ਹੈਂਡੀਕੈਪ ਦਾ ਸਰਟੀਫਿਕੇਟ ਬਣਾਉਣਾ ਸਾਈਨ ਕਰਾਉਣੇ ਸੀ ਹਾਂਜੀ 5 ਘੰਟੇ ਤੇ ਲਾਈਨ ਵਿੱਚ ਲੱਗੇ ਹੋ ਕੋਈ ਨੰਬਰ ਕੋਈ ਪੁੱਛ ਗਿੱਛ ਨਹੀਂ ਹੋ ਰਹੀ ਨਹੀਂ ਜੀ ਤਸਵੀਰਾਂ ਤੁਸੀਂ ਇੱਕ ਵਾਰ ਫਿਰ ਤੋਂ ਦੇਖ ਲਓ ਕਿ ਅੰਦਰ ਦੇ ਕੀ ਹਾਲ ਨੇ ਲੋਕ ਕਿੰਨੇ ਪਰੇਸ਼ਾਨ ਨੇ ਹੋਰ ਵੀ ਗੱਲ ਕਰਾਂਗੇ ਕੁਝ ਲੋਕਾਂ ਦੇ ਨਾਲ ਇੱਕ ਮਿੰਟ ਤੇ ਇੱਧਰ ਲੋਕ ਜਿਹੜੇ ਨੇ ਕਾਫੀ ਲੰਬੇ ਸਮੇਂ ਤੋਂ ਖੜੇ ਨੇ ਤੇ ਉਹਨਾਂ ਦੀ ਵੀ ਆਪਣੀ ਮਜਬੂਰੀ ਹੈ
ਕੋਈ ਐਕਸਰੇ ਦਿਖਾਉਣਾ ਹੈ ਭਾਅ ਜੀ? ਕਿੰਨੀ ਦੇਰ ਦੇ ਖੜੇ ਹੋ ਤੁਸੀਂ ਇੱਥੇ? 9 ਵਜੇ ਦੇ 9 ਵਜੇ ਤੱਕ 5 ਘੰਟੇ ਹੋ ਗਏ। ਹਾਂਜੀ ਨੰਬਰ ਨਹੀਂ ਆਇਆ ਤੁਹਾਡਾ? ਨੰਬਰ ਨਹੀਂ ਆਇਆ। ਹਾਂਜੀ ਲਾਈਨ ਲੱਗੀ ਹੈ ਵੱਡੀ, ਨੰਬਰ ਨਹੀਂ ਆ ਰਿਹਾ। ਲਾਈਨ ਲੱਗੀ ਹੈ ਹੁਣ, ਦਰਵਾਜ਼ਾ ਖੁੱਲ੍ਹਾ ਦਿੰਦਾ। ਡਾਕਟਰਾਂ ਦੀ ਕਮੀ? ਹਾਂਜੀ ਡਾਕਟਰਾਂ ਦੀ ਕਮੀ ਹੈ, ਹੋਰ ਹੋਣੇ ਚਾਹੀਦੇ ਨੇ ਡਾਕਟਰ। ਡਾਕਟਰ ਦੀ ਕਮੀ ਹੈ, ਇੰਨੇ ਬੰਦੇ ਇੰਨੇ ਕੰਮ ਘੱਟ ਹੋ ਰਹੇ। ਬਿਲਕੁਲ ਜੋ ਹੈ ਕਿਤੇ ਨਾ ਕਿਤੇ ਡਾਕਟਰਾਂ ਦੀ ਕਮੀ ਜਿਹੜੀ ਦੱਸੀ ਜਾ ਰਹੀ ਕਿ ਡਾਕਟਰ ਜ਼ਿਆਦਾ ਤੋਂ ਜ਼ਿਆਦਾ ਹੋਣੇ ਚਾਹੀਦੇ ਨੇ, ਤਾਂ ਕਿ ਕਿਉਂਕਿ ਮਰੀਜ਼ ਬੜੀ ਵੱਡੀ ਗਿਣਤੀ ਵਿੱਚ ਸਿਵਲ ਹਸਪਤਾਲ ਵਿੱਚ ਆਉਂਦੇ ਨੇ ਅਤੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕ ਮੈਡਮ ਸਾਡੇ ਨਾਲ ਨੇ ਜਿਹੜੇ ਇੱਥੇ ਆਪਣੀ ਮਾਤਾ ਜੀ ਦੀ ਦਵਾਈ ਲੈਣ ਆਏ ਸੀ, ਚੈੱਕਅਪ ਕਰਾਉਣ ਆਏ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਦਿੱਕਤ ਕੀ ਆਈ ਹੈ ਤੁਹਾਨੂੰ? ਸਰ ਮੈਡੀਸਨ ਜਿਵੇਂ ਹੁਣ ਕੋਈ ਲਿਖਦੇ ਆ, ਸਾਡਾ ਪੁੱਛਣਾ ਰਾਈਟ ਬਣਦਾ ਕਿ ਮੈਮ ਇਹ ਮੈਡੀਸਨ ਤੁਸੀਂ ਲਿਖੀ ਆ, ਇਹ ਕਿਸ ਪਰਪਸ ਲਈ ਲਿਖੀ ਆ? ਜੇ ਅਸੀਂ ਪੁੱਛਿਆ ਵਾ ਤੇ ਉਹ ਕਹਿੰਦੇ ਅਸੀਂ ਤੁਹਾਨੂੰ ਸਮਝਾਉਣ ਲਈ ਬੈਠੇ ਨਹੀਂ ਹੈਗੇ, ਤੁਹਾਨੂੰ ਜਦ ਇੱਕ ਵਾਰ ਲਿਖਤਾ ਤੁਸੀਂ ਸਮਝੋ ਆਪਣੇ ਆਪ। ਜੇ ਅਸੀਂ ਸਮਝਣਾ ਹੀ ਨਹੀਂ, ਜੇ ਅਸੀਂ ਆਪ ਹੀ ਸਮਝਣਾ ਫਿਰ ਅਸੀਂ ਉਹਨਾਂ ਕੋਲ ਕੀ ਕਰਨ ਆਏ ਐਡੀ ਦੂਰ? ਅਸੀਂ ਸਵੇਰ ਦੇ ਲੱਗੇ ਹੋਏ ਲਾਈਨ ਵਿੱਚ, ਉਹਨਾਂ ਦਾ ਰਾਈਟ ਬਣਦਾ ਸਾਨੂੰ ਦੱਸਣਾ, ਠੀਕ ਹੈ ਨਾ? ਕਿਤੇ ਨਾ ਕਿਤੇ ਜੋ ਹੈ ਮਰੀਜ਼ਾਂ ਦੀ ਜਾਂ ਉਹਨਾਂ ਦੇ ਤਿਮਾਰਦਾਰਾਂ ਦੀ ਸਹੀ ਤਰ੍ਹਾਂ ਸੁਣਵਾਈ ਵੀ ਨਹੀਂ ਹੁੰਦੀ, ਤੇ ਅਗਰ ਉਹ ਸਮਝਣਾ ਚਾਹੁੰਦੇ ਨੇ ਕੋਈ ਚੀਜ਼ ਗਲਤ ਨਾ ਹੋ ਜਾਏ ਤਾਂ ਉਸ ਵਾਸਤੇ ਵੀ ਜੋ ਹੈ ਉਹਨਾਂ ਕੋਲ ਟਾਈਮ ਨਹੀਂ ਡਾਕਟਰ। ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ, ਫਿਰ ਚਲੇ ਜਾਓ। ਉਹਨਾਂ ਨੇ ਸਲਿੱਪ ਦਿੱਤੀ ਸਾਨੂੰ ਬਾਹਰ ਕੱਢ ਦਿੱਤਾ ਰੂਮ ਵਿੱਚੋਂ, ਇਹ ਤਾਂ ਕੋਈ ਬਿਹੇਵ ਨਹੀਂ ਹੋਇਆ, ਮਿਸਬਿਹੇਵ ਕੀਤਾ ਉਹਨਾਂ ਨੇ ਸਾਡੇ ਨਾਲ। ਅਸੀਂ ਸਵੇਰ ਦੇ ਲਾਈਨ ਵਿੱਚ ਬੈਠੇ ਹੋਏ ਹਾਂ, ਉਹਨਾਂ ਦਾ ਰਾਈਟ ਬਣਦਾ ਕਿ ਸਾਨੂੰ ਸਮਝਾਉਣ ਗਾਈਡ ਕਰਨ ਪ੍ਰੋਪਰਲੀ। ਹੁਣ ਜੇ ਸਾਨੂੰ ਖੁਦ ਨੂੰ ਮੈਡੀਸਨ ਦਾ ਪਤਾ ਹੋਵੇ ਅਸੀਂ ਉਹਨਾਂ ਨੂੰ ਕਿਉਂ ਪੁੱਛੀਏ, ਠੀਕ ਹੈ ਨਾ? ਹੁਣ ਦੂਸਰੇ ਮੈਡਮ ਸੀਗੇ ਅੱਖਾਂ ਵਾਲੇ, ਉਹ ਪ੍ਰੋਪਰਲੀ ਗਾਈਡ ਕਰਦੇ ਸੀਗੇ ਕਿ ਆਹ ਦਵਾਈ ਇੱਥੋਂ ਮਿਲਣੀ ਹੈ, ਇੰਨੇ ਦੇ ਟੈਸਟ ਹੋਣੇ ਆ। ਇਹਨਾਂ ਨੂੰ ਜੇ ਅਸੀਂ ਪੁੱਛਿਆ ਵਾ ਤੇ ਉਹ ਸ਼ਾਊਟਲੀ ਮੇਰੇ ਨਾਲ ਬਿਹੇਵ ਕਰਦੇ ਪਏ ਆ। ਕਿਤੇ ਨਾ ਕਿਤੇ ਮਰੀਜ਼ਾਂ ਦੇ ਨਾਲ ਵੀ ਮਿਸਬਿਹੇਵ ਵੀ ਕਰਨ ਦੀ ਜੋ ਤੁਹਾਡਾ ਤੁਸੀਂ ਜੇ ਸ਼ਿਕਾਇਤ ਕਰ ਰਹੇ ਹੋ ਉਹ ਵੀ ਸਿਵਲ ਹਸਪਤਾਲ ਵਿੱਚ ਨਜ਼ਰ ਆ ਰਿਹਾ। ਕਿਸ ਤਰ੍ਹਾਂ ਦੇ ਸੁਧਾਰ ਦੀ, ਕਿਉਂਕਿ ਸਰਕਾਰ ਚੇਂਜ ਹੋਈ ਹੈ ਵੱਡੀ, ਇਹੀ ਹੋਇਆ ਚਾਹੀਦਾ ਵੀ ਪ੍ਰੋਪਰਲੀ ਗੱਲ ਸੁਣੀ ਜਾਵੇ। ਜੇ ਇੰਨਾ ਰਸ਼ ਹੈਗਾ ਵਾ, ਜਾਂ ਤਾਂ ਇੱਕ ਟੋਕਨ ਲਗਾ ਦੇਣ, ਜਾਂ ਇੰਨੇ ਪੇਸ਼ੈਂਟ ਅੱਜ ਡੇਲੀ ਦੇ ਚੈੱਕ ਕਰਦੇ ਆ ਵੀ ਇੰਨਾ ਰਿਕਾਰਡ ਬਣਾ ਦੇਣ ਵੀ ਅੱਜ 100 ਪੇਸ਼ੈਂਟ ਚੈੱਕ ਕਰਨਾ, ਉਸ ਤੋਂ ਜ਼ਿਆਦਾ ਨਾ ਹੋਵੇ। ਪ੍ਰੋਪਰਲੀ ਮਤਲਬ ਗਾਈਡ ਕੀਤਾ ਜਾਵੇ, ਜੇ ਕੋਈ ਆਉਂਦਾ ਵਾ ਉਹਨੂੰ ਪ੍ਰੋਪਰਲੀ ਟ੍ਰੀਟ ਕੀਤਾ ਜਾਵੇ, ਮਿਸਬਿਹੇਵ ਨਾ ਕੀਤਾ ਜਾਵੇ, ਬਸ ਇਹੀ ਆ, ਸੁਧਾਰ ਹੋਣਾ ਚਾਹੀਦਾ। ਬਿਲਕੁਲ ਜੋ ਹੈ ਲੋਕਾਂ ਦੀ, ਤੁਸੀਂ ਦੇਖਿਆ ਕਿ ਡਾਕਟਰ ਤੇ ਵੀ ਕੁਛ ਡਾਕਟਰ ਦੀ ਉਹ ਕਹਿ ਰਹੇ ਨੇ, ਕੁਛ ਡਾਕਟਰ ਅੱਛੇ ਵੀ ਨੇ, ਲੇਕਿਨ ਕੁਛ ਡਾਕਟਰ ਜੋ ਨੇ ਮਰੀਜ਼ ਨੂੰ ਜਾਂ ਉਹਨਾਂ ਦੇ ਜਿਹੜੇ ਤਿਮਾਰਦਾਰ ਨੇ ਉਹਨਾਂ ਨੂੰ ਦਵਾਈਆਂ ਸਹੀ ਤਰੀਕੇ ਨਾਲ ਸਮਝਾਉਣ ਵਿੱਚ ਵੀ ਨਖਰੇ ਕਰਦੇ ਨੇ, ਉਹਨਾਂ ਨੂੰ ਮਿਸਬਿਹੇਵ ਕਰਦੇ ਨੇ, ਤੇ ਇਸ ਤਰ੍ਹਾਂ ਦੀ ਤਸਵੀਰਾਂ ਵੀ ਜੋ ਹੈ ਸਿਵਲ ਹਸਪਤਾਲ ਤੋਂ ਸਾਹਮਣੇ ਆਈਆਂ ਨੇ। ਇਸ ਸਮੇਂ ਅਸੀਂ ਫਾਰਮੇਸੀ ਦੇ ਬਾਹਰ ਖੜੇ ਹਾਂ ਜਿੱਥੇ ਦਵਾਈਆਂ ਮਿਲਦੀਆਂ। ਇੱਕ ਮਹਿਲਾ ਜਿਹੜੀ ਹੈ ਦਵਾਈਆਂ ਲੈ ਕੇ ਉੱਥੋਂ ਆਏ ਨੇ, ਕੀ ਤੁਹਾਨੂੰ ਦਵਾਈਆਂ ਪੂਰੀਆਂ ਇੱਥੋਂ ਮਿਲਣੀਆਂ? ਨਹੀਂ ਨਹੀਂ ਮਿਲੀ ਸੀ, ਪਹਿਲੇ ਇੱਕ ਪੱਤਾ ਮਿਲਿਆ ਸੀ, ਯਾਂ ਕਾ ਬਾਕੀ ਬਾਹਰ ਕੀ ਲਿਖੀ ਹੋਈ ਸੀ, ਉਹ 370-80 ਰੁਪਏ ਕੀ ਮੇਰੇ ਬਾਹਰ ਕੀ 10 ਦਿਨ ਕੀ ਦਵਾਈ। ਅੱਛਾ, ਉਹ ਅਬ ਆਜ ਮਿਲੀ ਹੈ, ਦੋ ਤੋਂ ਬਾਹਰ ਕੀ ਲਿਖੀ ਹੋਈ ਸੀ, ਫਿਰ ਇਹਨਾਂ ਨੇ ਇੱਕ ਦਵਾਈ ਯਾਂ ਸੇ ਉਹ ਬੇਟ ਤੇ ਨਾ ਵਾਂ ਸੇ ਮਿਲ ਗਈ ਹੈ, ਬਾਕੀ ਯਾਂ ਸੇ ਉਹ ਦੋ ਦਵਾਈ ਆ, ਤਿੰਨ ਦਵਾਈ ਬਾਹਰ ਸੇ ਲਿਖੀ ਸੀ। ਮਤਲਬ ਯਾਂ ਜਬ ਆਪ ਆਤੇ ਹੈ ਕਹਤੇ ਹੈ ਕਿ ਸਰਕਾਰੀ ਹਸਪੀਟਲ ਮੇ ਦਵਾਈਆਂ ਸਾਰੀ ਫ੍ਰੀ ਹੋਗੀ, ਚੈੱਕਅਪ ਫ੍ਰੀ ਹੋਗਾ, ਸਭ ਕੁਝ ਹੋਗਾ, ਉਹ ਹੈ ਸਭ ਕੁਝ ਹੈ ਕਿ ਕੀ ਬਾਤ? ਨਹੀਂ, ਸਾਰਾ ਪੈਸੇ ਸੇ ਹੁੰਦਾ ਹੈ। ਹਾਂ, ਮਤਲਬ ਬਾਹਰ ਕੇ ਲਈ ਲਿਖਤੇ ਹੈ ਟੈਸਟ ਵੀ? ਟੈਸਟ ਵੀ ਕਈ ਕਈ ਹੋ ਜਾਂਦੇ ਹੈ, ਕਈ ਕਈ ਬਾਹਰ ਕੇ, ਕੋਈ ਕਈ ਟੈਸਟ ਹਲਕੇ ਪੜ ਕੇ ਹੋਤੇ ਹੋ ਤੋ ਯਹਾਂ ਕੇ, ਤੋ ਬੜੇ ਟੈਸਟ ਹੋਤੇ ਹੈ ਬਾਹਰ ਕੇ। ਕਿਸ ਤਰ੍ਹਾਂ ਦਾ ਸੁਧਾਰ ਆਪ ਜੋ ਹੈ ਯਹਾਂ ਚਾਹਤੇ ਹੋ? ਬਈ ਦਵਾਈਆਂ ਫ੍ਰੀ ਮਿਲੇ, ਟੈਸਟ ਯਹਾਂ ਸੇ ਮਤਲਬ ਦੋ ਵੀ ਟੈਸਟ ਹੈ ਯਹਾਂ ਪੇ ਹੋਵੇ, ਔਰ ਹਾਂ ਮੈਂ ਲੇਡੀਜ਼ ਦੇਖੋ ਮੇਰੇ 2.5 ਮਹੀਨੇ ਹੋ ਗਏ ਹਾਰਟ ਟੁੱਟੇ ਕੋ, ਬਾਹਰ ਸੇ ਇਲਾਜ ਕਰਾ ਰਹੀ, ਪੈਸੇ ਨਹੀਂ ਸਹੀ ਨਹੀਂ ਹੋਆ, ਯਹਾਂ ਪੇ ਆਈ ਤੋ ਯਹਾਂ ਪੇ ਸਮਾਂ ਬਹੁਤ ਲੱਗਤਾ ਹੈ, ਔਰ ਡਾਕਟਰ ਬਾਹਰ ਸੇ ਜ਼ਿਆਦਾ ਦਵਾਈ ਲਿਖਤੇ ਹੈ, ਯਹਾਂ ਕੀ ਬਾਹਰ ਕਮ ਬਹੁਤ ਕਮ ਮਿਲਤੀ ਦਵਾਈਆਂ, ਇੱਕ ਅੱਧਾ ਪੱਤਾ ਲਿਖ ਦੇਤੇ ਹੈ, ਬਾਕੀ ਬਾਹਰ ਸੇ। ਮੇਰਾ ਘੱਟੋ 30 ਸਾਲ ਤੋਂ ਬਾਅਦ ਆ ਸਿਵਲ ਹੋਸਪਿਟਲ ਨਾਲ, ਐਜ ਇਟ ਇਜ਼ ਜਿਹੜਾ ਪਹਿਲਾਂ ਚੱਲ ਰਿਹਾ ਪਿੱਛੇ, ਜਦੋਂ ਤੱਕ ਮੈਡੀਸਨ ਇੱਧਰੋਂ ਡਾਕਟਰ ਸਾਹਿਬ ਲਿਖ ਦਿੰਦੇ ਆ, ਜਦ ਚਾਰ ਦਵਾਈਆਂ ਮਿਲਦੀਆਂ ਚਾਰ ਬਾਹਰੋਂ ਲੈਣੀਆਂ, ਕਾਹਦਾ ਸੁਧਾਰ ਕਹਿ ਸਕਦੇ ਹਾਂ? ਸਭ ਤੋਂ ਪਹਿਲਾਂ ਸਰਕਾਰ ਨੂੰ ਪ੍ਰੋਪਰ ਮੈਡੀਸਨ ਫੈਸਿਲਿਟੀ ਜਿਹੜੀ ਆ ਪ੍ਰੋਪਰ ਤੌਰ 'ਚ ਪੈਦਾ ਕਰੇ, ਫਿਰ ਡਾਕਟਰ ਸਾਹਿਬ ਨੂੰ ਆ ਕੇ ਕਮੈਂਟ ਕਰੇ ਵੀ ਤੁਸੀਂ ਦਵਾਈਆਂ ਬਾਹਰ ਦੇਖੋਗੇ। ਜਦ ਤੁਸੀਂ ਡਾਕਟਰ ਸਾਹਿਬ ਨੇ ਤਾਂ ਮਰੀਜ਼ ਨੂੰ ਪੇਸ਼ੈਂਟ ਨੂੰ ਠੀਕ ਕਰਨਾ ਨਾ, ਜੇ ਉਹਨੂੰ ਦਵਾਈਆਂ ਹੀ ਨਹੀਂ ਪੂਰੀਆਂ ਅੰਦਰੋਂ ਪ੍ਰੋਪਰ ਮਿਲੇ ਤਾਂ ਡਾਕਟਰ ਕੀ ਕਰੇਗਾ? ਡਾਕਟਰ ਨੂੰ ਮਜਬੂਰੀ ਬਸ ਬਾਹਰਲੀ ਦਵਾਈ ਲਿਖ ਕੇ ਦੇਣੀ ਪਏਗੀ ਕਿ ਨਹੀਂ ਦੇਣੀ ਪਏਗੀ? ਜਿਹੜਾ ਸੁਧਾਰ ਦੀ ਗੱਲ ਕਰ ਰਹੇ ਨੇ ਕੇਜਰੀਵਾਲ ਜਾਂ ਭਗਵੰਤ ਮਾਨ, ਕਿ ਖਾਲਸਾ ਸਿਹਤ ਦੀ ਗੱਲ ਕੀਤੀ ਉਹਨਾਂ ਨੇ ਕਿ ਦਿੱਲੀ ਵਾਂਗੂ ਮਤਲਬ ਛੋਟੇ ਛੋਟੇ ਜਿਹੜੇ ਗਲੀਆਂ ਮੁਹੱਲੇ ਵਿੱਚ ਵੀ ਮੁਹੱਲੇ ਕਲੀਨਿਕ ਖੋਲ੍ਹੇ ਜਾਣਗੇ, ਅਤੇ ਸਿਵਲ ਹੋਸਪਿਟਲ ਵਿੱਚ ਪਹਿਲਾਂ ਜ਼ਰੂਰੀ ਹੋਣੀ ਚਾਹੀਦੀ ਦਵਾਈਆਂ ਆਉਣੀ ਚਾਹੀਦੀਆਂ, ਮਰੀਜ਼ਾਂ ਦੀ ਦੇਖਭਾਲ ਹੋਣੀ ਚਾਹੀਦੀ, ਉਹ ਜ਼ਰੂਰੀ ਹੈ? ਸਰ ਸਭ ਤੋਂ ਪਹਿਲਾਂ ਤਾਂ ਲੁਧਿਆਣਾ ਸਿਟੀ ਜਿਹੜਾ ਆ ਇੱਕੋ ਸਿਵਲ ਹੋਸਪਿਟਲ, 50-55 ਲੱਖ ਦੀ ਆਬਾਦੀ, ਠੀਕ ਆ, ਉਹ ਸਿਵਲ ਹੋਸਪਿਟਲ ਖੁਦ ਹੀ ਬਿਮਾਰ ਆ, ਜਾ ਕੇ ਸਫਾਈ ਦਾ ਦੇਖੋ ਕੀ ਹਾਲ ਆ, ਕੋਈ ਪੁੱਛਣ ਵਾਲਾ ਨਹੀਂ, ਕੋਈ ਖਿੱਚਣ ਵਾਲਾ ਨਹੀਂ।
ਪਹਿਲਾਂ ਤੁਸੀਂ ਸਿਵਲ ਹਸਪੀਟਲ ਨੂੰ ਸਹੀ ਕਰੋ, ਡਿਸਪੈਂਸਰੀਆਂ ਤੋਂ ਬਾਅਦ ਦਾ ਕੰਮ ਹੈ। ਜਦ ਤੁਸੀਂ ਪ੍ਰੋਪਰ ਦਵਾਈ ਦਵਾਈ ਨਹੀਂ ਦੇ ਸਕਦੇ ਫਿਰ ਕੀ ਕਰੋਗੇ? ਮਤਲਬ ਕਿਤੇ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਸਿਵਲ ਹਸਪੀਟਲ ਵਿੱਚ ਦਵਾਈਆਂ ਦੀ ਜਿਹੜੀ ਵੱਡੀ ਘਾਟ ਨਜ਼ਰ ਆ ਰਹੀ ਹੈ। ਲੋਕੀ ਜਿਹੜੇ ਖੜੇ ਨੇ ਉਹਨਾਂ ਦਾ ਇਹੀ ਕਹਿਣਾ ਕਿ ਡਾਕਟਰ ਦਵਾਈਆਂ ਜਿਹੜੇ ਲਿਖਦੇ ਨੇ ਉਹ ਇੱਥੇ ਦਵਾਈ ਕਾਊਂਟਰ ਤੇ ਨਹੀਂ ਮਿਲਦੀਆਂ। ਜਿਹੜੇ ਬਾਹਰ ਦੀਆਂ ਦਵਾਈਆਂ ਹੁੰਦੀਆਂ ਮਹਿੰਗੀਆਂ ਹੁੰਦੀਆਂ ਕਿ ਸਸਤੇ ਮਿਲ ਜਾਂਦੀਆਂ? ਨਹੀਂ, ਬਾਹਰ ਮਹਿੰਗੀਆਂ ਦਵਾਈਆਂ ਜੀ, ਮਹਿੰਗੀ ਦਵਾਈਆਂ ਤੇ ਦਿੰਦੇ ਨਹੀਂ, ਮਹਿੰਗੀ ਦਵਾਈਆਂ ਆਪ ਹੀ ਰੱਖ ਲੈਂਦੇ ਆ ਤੇ ਸਸਤੀ ਦਵਾਈ ਜਿਹੜੀ ਹੈਗੀ ਉਹ ਆਪ ਦੇ ਦਿੰਦੇ ਇੱਥੇ ਤੋਂ। ਡਾਕਟਰ ਜਿਹੜੇ ਨੇ ਜਦੋਂ ਤੁਸੀਂ ਪੇਸ਼ੈਂਟ ਦਿਖਾਉਂਦੇ ਹੋ ਜਾਂ ਖੁਦ ਆਉਂਦੇ ਹੋ, ਠੀਕ ਤਰ੍ਹਾਂ ਮਤਲਬ ਟ੍ਰੀਟਮੈਂਟ ਠੀਕ ਤਰ੍ਹਾਂ ਹੁੰਦਾ? ਹਾਂਜੀ, ਟ੍ਰੀਟਮੈਂਟ ਇਲਾਜ ਠੀਕ ਤਰ੍ਹਾਂ ਹੁੰਦਾ, ਡਾਕਟਰ ਠੀਕ ਤਰ੍ਹਾਂ ਦੇਖਦੇ? ਨਹੀਂ ਜੀ, ਬਸ ਫਿਰ 9 ਵਜੇ ਆ ਕੇ ਲਾਈਨ 'ਚ ਲੱਗ ਜਾਓ, 2 ਵਜੇ ਤੱਕ 3 ਵਜੇ ਤੱਕ ਬਸ ਬੰਦਾ ਬੇਕਾਰ ਬੈਠਾ ਰਹਿੰਦਾ ਇੱਥੇ ਕੁਛ। ਦਵਾਈ ਮਿਲਤੀ ਨਹੀਂ ਹੈ ਆਪਕੋ ਬਾਹਰ ਸੇ? ਬਾਹਰ ਸੇ ਲੈਣੇ ਪੜੇ, ਕੀ ਫਾਇਦਾ ਇੱਥੇ ਆ ਕੇ, ਤੋ ਕੋਈ ਫਾਇਦਾ ਨਹੀਂ ਆਗੇ। ਸਰਕਾਰ ਸੁਧਾਰ ਕੀ ਬਾਤ ਕਰ ਰਹੀ ਹੈ, ਆਪ ਲੱਗ ਰਿਹਾ ਕਿ ਸੁਧਾਰ ਹੋਗਾ? ਦੇਖੋ ਸੁਧਾਰ ਆ ਗਿਆ, ਇਤਨਾ ਹੋਗਾ ਤੋ ਫਿਰ ਸੁਧਾਰ ਹੋਗਾ, ਨੀਚੇ ਚਲੇ ਜਾਊਗਾ। ਜੋ ਹੈ ਲੋਕ ਜਿਹੜੇ ਨੇ ਸੁਧਾਰ ਦੀ ਉਮੀਦ ਕਰ ਰਹੇ ਨੇ, ਲੇਕਿਨ ਫਿਲਹਾਲ ਉਹਨਾਂ ਦਾ ਕਹਿਣਾ ਕਿ ਅਜੇ ਤੱਕ ਸੁਧਾਰ ਜਿਹੜਾ ਨਜ਼ਰ ਨਹੀਂ ਆ ਰਿਹਾ ਤੇ ਲੋਕਾਂ ਨੂੰ ਉਸ ਤਰ੍ਹਾਂ ਹੀ ਲਾਈਨਾਂ ਵਿੱਚ ਲੱਗ ਕੇ ਘੱਟ ਦਵਾਈਆਂ ਨਾਲ ਹੀ ਸਬਰ ਕਰਨਾ ਪੈ ਰਿਹਾ ਜਾਂ ਫਿਰ ਬਾਹਰੋਂ ਜਿਹੜਾ ਹੈ ਦਵਾਈਆਂ ਖਰੀਦਣੀਆਂ ਪੈ ਰਹੀਆਂ ਨੇ। ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਫਿਲਹਾਲ ਤੁਸੀਂ ਦੇਖੋ ਸਿਵਲ ਹਸਪਤਾਲ ਦਾ ਹਾਲ ਜਿਹੜਾ ਖੁਦ ਇਸ ਟਾਈਮ ਬਿਮਾਰ ਨਜ਼ਰ ਆ ਰਿਹਾ। ਇਹ ਪਰਚੀ ਤੁਸੀਂ ਦੇਖ ਰਹੇ ਹੋ ਕਿ ਜਿਸ ਤੇ 4 ਜਿਹੜੀਆਂ ਦਵਾਈਆਂ ਸਿਵਲ ਹਸਪਤਾਲ ਦੇ ਡਾਕਟਰ ਨੇ ਲਿਖਿਆ ਤੇ 4 ਤੇ 5 ਦਵਾਈਆਂ ਲਿਖੀਆਂ ਤੇ 4 ਤੇ ਕੱਟ ਲੱਗਿਆ, ਯਾਨੀ ਕਿ 4 ਦਵਾਈਆਂ ਇੱਥੇ ਉਪਲਬਧ ਹੀ ਨਹੀਂ ਹੈਗੀਆਂ, ਹੈ ਹੀ ਨਹੀਂ। ਤੇ ਮਾਤਾ ਜੀ ਸਾਡੇ ਨਾਲ ਨੇ, ਸੁਰਿੰਦਰ ਕੌਰ ਜੀ। ਮਾਤਾ ਜੀ, ਕਿੰਨੀਆਂ ਕੁ ਦਵਾਈਆਂ ਤੁਸੀਂ ਕਿਸ ਲਈ ਇਲਾਜ ਲਈ ਆਏ ਸੀ ਇੱਥੇ? ਮੈਂ ਜੀ, ਮੇਰੇ ਦਰਦਾਂ ਹੁੰਦੀਆਂ ਲੱਤ ਤੇ, ਸੋਜ ਪਈ ਹੋ ਤੇ ਹਰਨੀਆਂ ਆ, ਤੇ ਇਸ ਕਰਕੇ ਮੈਂ ਦਵਾਈ ਲੈਣ ਆਈ। ਤੁਹਾਡੇ ਆ ਪਰਚੀ, ਜਿਹੜੀ ਪਰਚੀ ਤੁਸੀਂ ਦਿਖਾ ਰਹੇ ਹੋ ਤੇ 5 ਦਵਾਈਆਂ ਡਾਕਟਰ ਵੱਲੋਂ ਲਿਖਿਆ ਹੈ ਤੇ ਇਹ ਜਿਹੜੇ 4 ਤੇ ਕੱਟ ਲੱਗੇ ਨੇ, ਤੁਸੀਂ 4 ਦਵਾਈਆਂ ਹੈ ਹੀ ਨਹੀਂ ਇੱਥੇ? ਹੈ ਨਹੀਂ ਕਹਿੰਦੇ, ਹੈ ਨਹੀਂ। ਅੱਛਾ, ਹੈ ਨਹੀਂ, ਨਹੀਂ ਦਿੱਤੀ ਕਹਿੰਦੇ, ਹੈ ਨਹੀਂ। ਤਸਵੀਰ ਤੁਹਾਨੂੰ ਫਿਰ ਸਾਂਝੀ ਕਰ ਦਈਏ ਕਿ 5 ਦਵਾਈਆਂ ਵਿੱਚੋਂ 1 ਦਵਾਈ ਮਾਤਾ ਜੀ ਨੂੰ ਦਿੱਤੀ ਗਈ ਹੈ ਤੇ ਉਹ ਕਹਿ ਰਹੇ ਨੇ ਇੱਕ ਵੀ ਨਹੀਂ ਦਵਾਈ ਦਿੱਤੀ ਕੋਈ। ਕੀ ਕਿਹਾ ਤੁਹਾਨੂੰ? ਕਹਿੰਦੇ ਹੈ ਨਹੀਂ, ਇਹ ਦਵਾਈਆਂ ਬਾਹਰੋਂ ਲਓ। ਤਸਵੀਰਾਂ ਦੇਖੋ ਕਿੰਨੀਆਂ ਹੈਰਾਨੀਜਨਕ ਨੇ ਕਿ ਸਿਵਲ ਹਸਪਤਾਲ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ 5 ਦਵਾਈਆਂ ਵਿੱਚੋਂ 1 ਵੀ ਦਵਾਈ ਇਹਨਾਂ ਮਾਤਾ ਜੀ ਨੂੰ ਨਹੀਂ ਦਿੱਤੀ ਗਈ ਤੇ ਫਿਰ ਇਹ ਹਸਪੀਟਲ ਜਿਹੜੇ ਸਰਕਾਰੀ ਹਸਪੀਟਲ ਨੇ ਕਿਸ ਲਈ ਖੋਲੇ ਗਏ ਨੇ? ਇਹ ਵੀ ਇੱਕ ਵੱਡਾ ਸਵਾਲ ਇੱਥੇ ਖੜਾ ਹੋ ਰਿਹਾ। ਤਸਵੀਰਾਂ ਤੁਸੀਂ ਹੋਰ ਦੇਖੋ, ਇਹ ਜੋ ਹੈ ਡਾਕਟਰਾਂ ਵੱਲੋਂ ਦਵਾਈਆਂ ਲਿਖੀਆਂ ਗਈਆਂ ਸੀ ਤੇ ਗੱਲਬਾਤ ਕਰਦੇ ਹਾਂ। ਕਿਆ ਆਪਕੋ ਦਵਾਈ ਮਿਲੀ ਪਹਿਲੇ ਜਬ ਆਏ ਸੀ? ਨਹੀਂ, ਮੈਨੂੰ ਪਿਛਲੀ ਵਾਰ ਨਹੀਂ ਮਿਲੀ, 10 ਰੋਜ਼ ਮੈਂ ਪਹਿਲੇ ਆਈ ਸੀ, ਨਹੀਂ ਮਿਲੀ ਮੈਨੂੰ ਆਂਖੋ ਕੀ ਕੋਈ ਵੀ, ਸਿਰਫ ਜੀ ਸਿੰਪਲ ਲਾਲੀ ਹੈ ਆਂਖੋ ਮੇ ਮੇਰੇ, ਕੋਈ ਹੋਰ ਪ੍ਰੋਬਲਮ ਨਹੀਂ ਹੈ ਮੈਨੂੰ, ਔਰ ਇੱਕ ਡਰਾਈਨੈਸ ਹੈ ਮੇਰੀ ਆਂਖੋ ਮੇ। ਉਸ ਚੀਜ਼ ਕੀ ਵੀ ਜੋ ਹੈ ਦਵਾਈ ਆਪਕੋ ਨਹੀਂ ਮਿਲਦੀ? ਇਹ ਸਭ ਕੋਸਟਲੀ ਦਵਾਈ ਹੈ। ਬਾਹਰ ਕੀ ਲਿਖਦੀ ਗਈ? ਹਾਂ, ਬਾਹਰ ਕੀ ਹੈ, ਅੰਦਰ ਦਵਾਈ ਨਹੀਂ ਹੈ ਕਹੀਂ ਸੇ, ਮਤਲਬ ਬਾਹਰ ਸੀ ਹਮੇ ਲੈਣੀ ਪੜੇਗੀ। ਸਰਕਾਰ ਬਦਲੀ ਹੈ, ਕਹਿ ਰਹੀ ਹੈ ਕਿ ਹਮ ਚੇਂਜ ਕਰਾਂਗੇ, ਲੱਗਤਾ ਕਿ ਚੇਂਜ ਹੋਗਾ, ਫਿਰ ਇਹ ਜੋ ਇਸ ਤਰ੍ਹਾਂ ਕੀ ਪਰੇਸ਼ਾਨੀਆਂ ਹੈ ਲੋਕੋ ਕੋ ਵੋ ਹੱਲ ਹੋਗੀ? ਦੇਖੋ ਜੇ ਤਾਂ ਮੋਦੀ ਕੀ ਦੁਕਾਨ ਸੇ ਲਈ ਹੈ, ਜੇ ਵਾਲੀ ਉੱਪਰ ਵਾਲੀ ਮੋਦੀ ਕੀ ਦੁਕਾਨ ਸੇ ਲਈ ਹੈ, ਜੇ ਵੀ 75 ਕੀ ਮਿਲੀ ਹੈ ਮੁਝੇ, 80 ਵਾਲੀ 75 ਕੀ ਮਿਲੀ ਹੈ। ਆਪਕੀ ਵੀ ਯਹੀ ਸ਼ਿਕਾਇਤ ਹੈ ਕਿ ਆਪ ਜਬ ਹਸਪੀਟਲ ਮੇ ਆਤੇ ਹੋ ਤੋ ਆਪਕੋ ਦਵਾਈਆਂ ਜੋ ਹੈ ਸਰਕਾਰੀ ਡਿਸਪੈਂਸਰੀ ਸੇ ਨਹੀਂ ਮਿਲੀ। ਬਿਲਕੁਲ ਜੋ ਹੈ ਵੱਡੀ ਸਮੱਸਿਆ ਜਿਹੜੀ ਹੈ ਨਜ਼ਰ ਆ ਰਹੀ ਹੈ ਕਿ ਦਵਾਈਆਂ ਦੀ ਸਭ ਤੋਂ ਜ਼ਿਆਦਾ ਘਾਟ ਸਿਵਲ ਹਸਪਤਾਲ ਲੁਧਿਆਣਾ ਦੇ ਵਿੱਚ ਨਜ਼ਰ ਆ ਰਹੀ ਹੈ। ਮੁਫਤ ਦਵਾਈਆਂ ਦਾ ਤੁਸੀਂ ਸਲੋਗਨ ਦੇਖ ਰਹੇ ਹੋ, ਲੇਕਿਨ ਗੱਲਬਾਤ ਕਰਦੇ ਹਾਂ, ਲੋਕ ਅਜੇ ਵੀ ਲਾਈਨ ਵਿੱਚ ਲੱਗੇ ਨੇ। ਕਿੱਦਾਂ ਦੀ ਪਰੇਸ਼ਾਨੀ ਆ ਰਹੀ ਹੈ, ਦਵਾਈਆਂ ਤੁਹਾਨੂੰ ਇੱਥੇ ਪੂਰੀਆਂ ਮਿਲ ਪਾਉਂਦੀਆਂ? ਭਾਜੀ, ਮੈਂ 3-4 ਦਿਨ ਤੋਂ ਸਿਵਲ ਹਸਪਤਾਲ 'ਚ ਆ ਰਿਹਾ ਤੇ ਮੇਰੀ ਬੱਚੀ 5 ਸਾਲ ਦੀ ਹੈਗੀ ਹੈ, ਉਹਨਾਂ ਨੂੰ ਅਸੀਂ ਦਵਾਈ ਉਹ ਤੇ ਉਹਨਾਂ ਦੇ ਨੱਕ ਦੇ ਵਿੱਚ ਪ੍ਰੋਬਲਮ ਸੀ, ਨੱਕ ਦਾ ਮਾਸ ਵਧਿਆ ਹੋਇਆ ਸੀ ਤੇ ਅਸੀਂ ਡਾਕਟਰ ਸਾਹਿਬ ਨੇ ਸਾਨੂੰ ਪਰਚੀ ਲਿਖ ਕੇ ਦਵਾਈ ਲਿਖ ਕੇ ਦਿੱਤੀ ਤੇ ਅਸੀਂ ਇਹਨਾਂ ਕੋਲ ਪੁੱਛਿਆ ਤੇ ਇਹਨਾਂ ਨੇ ਸਾਨੂੰ ਉਹਨਾਂ ਦੀ ਜੋ ਖਾਂਸੀ ਜ਼ੁਕਾਮ ਦੀ ਦਵਾਈ ਸੀ ਉਹ ਦੇ ਦਿੱਤੀ ਤੇ ਉਹਦੇ ਬਾਅਦ ਕਹਿੰਦੇ ਬਾਹਰੋਂ ਦਵਾਈ ਮਿਲੂਗੀ। ਉਹੀ ਦਵਾਈ ਅਸੀਂ ਬਾਹਰੋਂ 5-7 ਹਜ਼ਾਰ ਦੀ ਲਿੱਤੀ ਤੇ ਸਾਨੂੰ ਇੱਥੇ ਮਤਲਬ ਇਹ ਹੈ ਕਿ ਅਸੀਂ ਭਗਵੰਤ ਮਾਨ ਸਾਹਿਬ ਨੂੰ ਜਾਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਆਮ ਇਨਸਾਨ ਨੂੰ ਇੱਥੇ ਆ ਕੇ ਦਵਾਈ ਬਾਹਰੋਂ ਹੀ ਲੈਣੀ ਪਏਗੀ ਤੇ ਸਾਨੂੰ ਆਮ ਆਦਮੀ ਨੂੰ ਸਾਡੀ ਕੀ ਸੁਣਾਈ ਹੋਏਗੀ। ਅਸੀਂ ਭਗਵੰਤ ਮਾਨ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਥੇ ਦਵਾਈਆਂ ਪ੍ਰੋਪਰ ਹੋਣ ਤੇ ਅਸੀਂ ਆਮ ਆਦਮੀ ਇਨਸਾਨ ਦੀ ਵੈਲਿਊ ਬਣੇ ਤੇ ਜੋ ਵੀ ਆ ਉਹਨਾਂ ਦਾ ਮਤਲਬ ਜਿਹੜਾ ਗਰੀਬ ਬੰਦਾ ਇੱਥੇ ਆਉਂਦਾ ਭਾਜੀ ਉਹਨਾਂ ਨੂੰ ਉਹਨਾਂ ਦੀ ਸੁਣਾਈ ਹੋਵੇ ਤੇ ਉਹਨਾਂ ਨੂੰ ਅਸੀਂ ਵਾਰ ਵਾਰ ਇਹੀ ਬੇਨਤੀ ਹੱਥ ਜੋੜ ਕੇ ਕਰਦੇ ਹਾਂ ਕਿ ਭਾਜੀ ਜੇ ਮੇਰੀ 5 ਸਾਲ ਦੀ ਬੱਚੀ ਦੀ ਦਵਾਈ ਮੈਨੂੰ, ਮੈਂ ਗਰੀਬ ਡਰਾਈਵਰ ਬੰਦਾ ਭਾਜੀ, ਉਹ ਵੀ ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ ਸੀ, ਉਹਦੇ ਬਾਅਦ ਮੈਂ ਰੋਡ 'ਤੇ ਹਾਂ, ਨਾ ਮੇਰੇ ਕੋਲ ਕੋਈ ਨੌਕਰੀ ਹੈ ਅਤੇ ਨਾ ਕੁਛ ਹੈ, ਮੈਂ ਆਪਣੇ ਬੱਚੇ ਨੂੰ ਕਿੱਥੇ ਲਿਆ ਕੇ ਜਾਵਾਂ? ਬਿਲਕੁਲ ਜੋ ਹੈ ਲੋਕਾਂ ਦੀ ਇਹੀ ਡਿਮਾਂਡ ਹੈ ਕਿ
ਭਗਵੰਤ ਮਾਨ ਨੂੰ ਮੁੱਖ ਮੰਤਰੀ ਨੂੰ ਕਿ ਪਹਿਲਾਂ ਅਗਰ ਸੁਧਾਰ ਕਰਨਾ ਤਾਂ ਪਹਿਲਾਂ ਦਵਾਈਆਂ ਜਿਹੜਾ ਸਟੋਕ ਜਿਹੜਾ ਉਹ ਸਿਵਲ ਹਸਪਤਾਲਾਂ ਵਿੱਚ ਉਸ ਨੂੰ ਜੋ ਹੈ ਪੂਰਾ ਕੀਤਾ ਜਾਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਖੱਜਲ ਖਵਾਰ ਨਾ ਹੋਣਾ ਪਏ ਤੇ ਬਾਹਰੋਂ ਜਿਹੜੀਆਂ ਮਹਿੰਗੀਆਂ ਦਵਾਈਆਂ ਨਾ ਖਰੀਦਣਾ ਪੈਣ ਤੇ ਸੁਧਾਰ ਤਾਂ ਹੀ ਹੋਏਗਾ ਜਦ ਸਾਫ਼ ਸਫਾਈ ਇਸ ਹੋਸਪਿਟਲ ਹੋਏਗੀ ਇਲਾਜ ਜਿਹੜਾ ਚੰਗਾ ਉਹਨਾਂ ਨੂੰ ਮਿਲ ਪਾਏਗਾ ਤੇ ਦਵਾਈਆਂ ਵੀ ਪੂਰੀ ਤਰ੍ਹਾਂ ਮਿਲ ਪਾਣਗੀਆਂ ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਈ D5 ਚੈਨਲ ਪੰਜਾਬੀ ਲੁਧਿਆਣਾ D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ ਬੈਲ ਆਈਕਨ ਤੇ ਕਲਿੱਕ ਕਰੋ ਕੀ ਹੁੰਦੀ ਹੈ ਜਮ੍ਹਾਂਬੰਦੀ ਕਿਵੇਂ ਬਣਦੀ ਹੈ ਵਸੀਅਤ ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ .com ਕਾਨੂੰਨ ਜਾਇਦਾਦ ਦਾ ਹੋਵੇਗੀ ਕਿਸਾਨਾਂ ਦੀ ਗੱਲ ਨਵੀਂ ਖੇਤੀ ਮਸ਼ੀਨਾਂ ਬੀਜਾਂ ਤੇ ਬਾਗਾਂ ਦੀ ਗੱਲ ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ ਚੱਲਦਾ ਰਿਹਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ ਸਿਰਫ D5 ਚੈਨਲ ਪੰਜਾਬੀ ਤੇ